चौरी साहब एवं नहीं मेहनत करी दी है। जनेर साहब एक बच्चे गले पे आई मैं वह गल मलिया गल मैं मलन लग्या तो उन्हें मैं गला कड़िया गलिया बच्चे ने मैं हूं इलाज छड़ देव इंसानियत इन कहें गला कड़ता रहा मैं इलाज करता रहा अल्लाह का शुक्र है जी रब सोने ने मौजा लाइया जनेर बचिया वो तो लग रहा है जी राती कोई धुन चौरी साहब पांच-छे चपेड़ा मार गया पता ही नहीं लगा धुंध में जी हां जी अंधा धुंध मार गया जी सर पता नहीं लगा होया होया खैर पहली वारी तो धुंध जी होया क्या हुआ क्यों खैर वो जी 2 फुट तो ते बंदा नजर नहीं सी आंदा जे पता हुंदा ते पर्चा ना दर्ज करा देंदे हुण एवी किसे बेगुनाह नु ना फसा देना चौरी जी गल छड़ो एक गल तो अंधा छड़ा हां जी जे तुसी चाहुंदे हो कि पिंड च आराम सुकून होवे जी अमन मान कायम होवे ते हसद छड्ड दियो ए जुनैद जी ए हसद वल लै बैठा जे साडे पिंड ओ नेमतुल्लाह रब दा दित्ता सारा कुछ जे असी किदे कोल हसद करना है ए तुसी ते सब तो बहुता करदे हो तुहानू ही ते एवे कि घोर इत्थे फल फुल ना जाए राणे कोलो करनी हसद होर किदे कोल करनी चाचा जुनैद साहब बेड़ा गर्क हो गया जे इस पिंड दा सिर्फ हसद कर कर के क्यों वेखो गल एवे जुनैद जी राणा साहब ने माशाला माशाला मेहनत करके तो मेडिकल दी एजुकेशन हासिल की थी। मेडिकल की एजुकेशन जी अपना क्लिनिक बनाया जी पिंड च राणा क्लिनिक दे नाम तो हाँ? माशाला चल भी बड़ा बेहतरीन गया है। अतायत सीधी सीधी और क्या नहीं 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 ऐसी कोई गल नहीं जुनैद साहब रब दी रहमत नाल साल हा साल दे बेहतरीन नुस्खे जेड़े आजमूदा नुस्खे होंदे ने ओ वरते ने राणा साहब ने अपना सारे मेरा मतलब है कि पिंड दे बच्चे बेचारे बीमार होंदे हन जदों भी बसां च लै लै मावां रुलण डईआं शहरां नूं दौड़न डईआं ते तुहानूं तुहाडे पिंड दे विच अगर आ के बाहरों एक बंदे ने बाहर दी होई ना जी ते हुण साडे वल विआह के ते साडा पिंड भी चलो अपना समझन लग पे अपना क्लिनिक बनाया बच्चिया जुनैद साहब सहूलत दिती है अल्लाह दी रहमत नाल कन्न पेड़े निकलदे हन बच्चिया कन्न पेड़े आप पुछो चौरी साहब मुंह ते बैठे जे अपने इन्हां दे पोतरे नूं कन्न पेड़े निकले हन ते छोटे चौरी साहब किवें विचारे दौड़दे हन गड्डी लै के शहर वल हुण अगर क्लीनिक इत्थे ही बन गया कन्न पेड़िया दे इलाज दा ते तुहानूं ते चाहीदा साथ दिओ फिर जुनैद साहब खसरा किसे बाल नूं निकले आ फोड़े फिंसिया अपने मेडिकल इंस्ट्रूमेंट भी ले लेने अपनी 6 जोका माशाल्लाह ले लिया अपनी 6 हां जी और मेडिकल इंस्ट्रूमेंट ने चाचा जी आओ जी देखो ना जी ਤੁਸੀਂ ਕਿ ਗੰਦੇ ਖੂਨ ਨਾਲ ਹੀ ਆ ਫੋੜੇ ਪਿੰਚੀਆਂ ਨਿਕਲਦੀਆਂ ਬਾਲਾਂ ਨੂੰ ਤੇ ਫਿਰ ਜੋਕਾ ਲਾ ਕੇ ਤੇ ਬੱਚਿਆਂ ਨੂੰ ਤੇ ਖੂਨ ਸਾਫ਼ ਕਰਕੇ ਤੇ ਬੱਚਿਆਂ ਨੂੰ ਸਿਹਤ ਯਾਬ ਕਰਨਾ ਇਹ ਰਾਣਾ ਕਲੀਨਿਕ ਦਾ ਹੀ ਕੰਮ ਹੈ ਪਤਾ ਹੈ ਜੀ ਇਹ ਰਾਣਾ ਕਲੀਨਿਕ ਜਾਲਸਾਜ਼ੀ ਦੇ ਜ਼ੁਮਰੇ ਚ ਆਉਂਦਾ ਹੈ ਓਏ ਨਾ ਬਕਵਾਸ ਕਰਿਆ ਕਰ ਪੁੱਤਰ ਤੇਰਾ ਭਨੂਜਾ ਲੱਗਦਾ ਹੈ ਤੈਨੂੰ ਗੱਲ ਸੁਣ ਅਸੀਂ ਤੇ ਕਲੀਨਿਕ ਖੋਲ ਕੇ ਫਸ ਗਏ ਆ ਉਹ ਕੀ ਆਂਦੇ ਨੇ ਕਿ ਪੇਸ਼ੈਂਟ ਦੇ ਨਾਲ ਬੁਰੀ ਜ਼ਬਾਨ ਨਾ ਬੋਲੋ ਕਦੀ ਡਾਕਟਰ ਉਹ ਹੀ ਚੰਗਾ ਹੈ ਜਿਹੜਾ ਮਰੀਜ਼ਾਂ ਦੀ ਹਰ ਗੱਲ ਬਰਦਾਸ਼ਤ ਕਰੇ ਅਸੀਂ ਸਿਰਫ ਤਾਂ ਤੁਹਾਡੀਆਂ ਇਹ ਗੱਲਾਂ ਬਰਦਾਸ਼ਤ ਕਰਨ ਦੇ ਹਰ ਇਲਾਜ ਹੋਏਗਾ ਉੱਥੇ ਹਰ ਬੱਚੇ ਦਾ ਤੁਹਾਨੂੰ ਵੀ ਪਤਾ ਰਾਣਾ ਕਿੰਨਾ ਕੌੜਾ ਆਦਮੀ ਹੈ ਮੈਂ ਬੰਦੇ ਨੂੰ ਦੰਦੀ ਬੜਾ ਨਾ ਜਨੇ ਸਾਹਿਬ ਨੀਲਾ ਹੋ ਜਾਂਦਾ ਬੰਦਾ ਫੇਰ ਵੀ ਅੱਲਾ ਦੀ ਰਹਿਮਤ ਨਾਲ ਪਿਆਰ ਮੁਹੱਬਤ ਨਾਲ ਕੰਮ ਕਰ ਰਹੇ ਨੇ ਜੁਨੈਦ ਸਾਹਿਬ ਔਰ ਅੱਧੀ ਰਾਤ ਨੂੰ ਵੀ ਮਰੀਜ਼ ਟੱਲੀ ਵਜਾਏ ਤੇ ਵਿਚਾਰੇ ਉੱਠ ਕੇ ਫੌਰਨ ਨਿਕਲ ਕੇ ਖੇਸ ਚੋਂ ਤੇ ਦੌੜਦੇ ਨੇ ਬਾਹਰ ਵੱਲ ਰੋਟੀ ਖਾਣ ਲੱਗੇ ਨੇ ਜੁਨੈਦ ਸਾਹਿਬ ਪਹਿਲਾ ਨਵਾਲਾ ਵੀ ਮੂੰਹ ਕੇ ਪਾਸ ਲੈ ਕੇ ਗਏ ਹੈ ਬਾਹਰ ਮਰੀਜ਼ ਆਇਆ ਉਸੇ ਲਈ ਨਵਾਲਾ ਰੱਖਿਆ ਤੇ ਬਾਹਰ ਦੌੜ ਲਾਤੀ ਹਾਲੇ ਪਤਾ ਹੈ ਇਹਨਾਂ ਨੂੰ ਕਿ ਉਹ ਨਵਾਲਾ ਮੁੜ ਕੇ ਕਿੰਨੇ ਖਾਣਾ ਹੈ ਪ੍ਰੋਫੈਸ਼ਨਲ ਕਮਿਟਮੈਂਟ ਰੋਟੀ ਵੀ ਆਇਆ ਹੋਈ ਰਿਜ਼ਕ ਦਾ ਵੀ ਨੁਕਸਾਨ ਤੇ ਬਾਹਰ ਦੇਖੋ ਜਰਾ ਆਪਣਾ ਡਾਕਟਰ ਸਾਹਿਬ ਵੀ ਭੁੱਖੇ ਸਾ ਭਾਗ ਕੇ ਗਿਆ ਹੂੰ ਮੈਂ ਅੱਛਾ ਬੜਾ ਬੜਾ ਅਜ਼ੀਮ ਸ਼ੋਭਾ ਇਹ ਜੁਨੈਦ ਸਾਹਿਬ ਆਪਣਾ ਇੱਕ ਹੈ ਕੋਈ ਇਨਸਾਨੀਅਤ ਕਿ ਕਲੀਨਿਕ ਦੇ ਅੱਗੇ ਬਹਿ ਕੇ ਜਿਹੜੇ ਪੇਸ਼ੈਂਟ ਆਉਂਦੇ ਨੇ ਬਾਹਰੋਂ ਸੱਕਾ ਭਤੀਜਾ ਜੇ ਮੇਰਾ ਤੇ ਮਰੀਜ਼ਾਂ ਨੂੰ ਜਿਹੜਾ ਉਹ ਬੇਰਾਰਵੀ ਦਾ ਸ਼ਿਕਾਰ ਕਰਦਾ ਕੰਨ ਪੇੜਿਆਂ ਵਾਲਾ ਬੱਚਾ ਆਇਆ ਮਰੀਜ਼ ਕੰਨ ਪੇੜੇ ਨਿਕਲੇ ਹਨ ਮਾਈ ਵਿਚਾਰੀ ਆਈ ਘਬਰਾਈ ਬੜੀ ਸਖ਼ਤ ਕਿ ਕਿੱਥੇ ਨੇ ਰਾਣਾ ਸਾਹਿਬ
ਸਾਡੇ ਮਸਾਇਆ ਦੇ ਬੱਚੇ ਨੂੰ ਨਿਕਲੇ ਹਨ ਕੰਨ ਪੇੜੇ ਦੇ ਉਹ ਠੀਕ ਹੋ ਗਿਆ ਇਹਨਾਂ ਕੋਲੋਂ ਤੇ ਬਾਹਰੋਂ ਨਾ ਮੁਰਾਦ ਉਹਨੂੰ ਮਾਈ ਨੂੰ ਕਹਿਣ ਡੇ ਆ ਕਿ ਕਾਹਲੀ ਰਾਣਾ ਸਾਹਿਬ ਕੋਲ ਪੈਸੇ ਦੇ ਕੇ ਤੇ ਮਿੱਟੀ ਮਲਵਾਉਣੀ ਹੋ ਉਸੇ ਛੱਪੜ ਦੀ ਮਿੱਟੀ ਉਹ ਸਾਹਮਣੇ ਛੱਪੜੇ ਜਾ ਕੇ ਉਹਦੇ ਜੇ ਮਿੱਟੀ ਕੱਢ ਦੇ ਮੰਨ ਲੈ ਕੰਨ ਪੇੜੇ ਦੇ ਆਪੇ ਬੱਚਾ ਠੀਕ ਹੋ ਜਾਏ ਤੇ ਕਿਹੜਾ ਗਲਤ ਕਹਿਣਾ ਵਾ ਮੈਂ ਆਇਆ ਇਹਨੇ ਵੀ ਤੇ ਛੱਪੜ ਤੋਂ ਮਿੱਟੀ ਚੁੱਕ ਕੇ ਆਪਣੇ ਕਲੀਨਿਕ 'ਚ ਰੱਖੀ ਹੈ ਓਏ ਆਹੋ ਮਗਰ ਮਰੀਜ਼ ਨੂੰ ਜਾ ਕੇ ਅੰਦਰ ਇਹਨਾਂ ਕੋਲ ਮਲਵਾਉਂਦੇ ਡਾਕਟਰ ਸਾਹਿਬ ਆਪ ਵਿਚਾਰੇ ਨੰਗੇ ਪਿੰਡੇ ਕੱਛਾ ਪਾ ਕੇ ਕਿੰਨੀ ਦੇਰ ਛੱਪੜ 'ਚ ਵੜੇ ਨੇ ਜਿਹੜਾ ਆਪੇ ਮਿੱਟੀ ਮਲਣੀ ਤੇ ਡਾਕਟਰ ਕਾਹਦੇ ਵਾਸਤੇ ਅੱਲਾ ਦੇ ਪੈਦਾ ਕੀਤੇ ਡੋਲ ਭਰ ਕੇ ਮਿੱਟੀ ਦਾ ਲੈ ਗਏ ਨੇ ਚੀਕਣੀ ਕਾਲੀ ਮਿੱਟੀ ਜਨੈਲ ਸਾਹਿਬ ਉਹ ਲਿਆ ਕੇ ਡਾਕਟਰ ਸਾਹਿਬ ਨੇ ਤਮਾਸ਼ਾ ਬਣ ਕੇ ਪੂਰੇ ਪਿੰਡ ਦੇ ਵਿੱਚ ਖੁਦ ਛੱਪੜ 'ਚੋਂ ਮਿੱਟੀ ਕੱਢ ਕੇ ਅੰਦਰ ਰੱਖੀ ਆਪਣੇ ਕਲੀਨਿਕ 'ਚ ਤੇ ਮਾਈ ਨੂੰ ਤੁਸੀਂ ਕਾਹਦੇ ਲਈ ਛੱਪੜ ਵੱਲ ਭੇਜਣ ਡਏ ਹੋ ਜਿਹੜੀ ਡਾਕਟਰ ਦੀ ਮਿਹਨਤ ਉਹ ਤੇ ਨਾ ਜ਼ਾਇਆ ਕਰੋ ਜਿਹੜੇ ਛੱਪੜ ਦੇ 'ਚੋਂ ਡਾਕਟਰ ਸਾਹਿਬ ਨੇ ਮਿੱਟੀ ਕੱਢ ਕੇ ਰੱਖੀ ਹੈ ਉਸੇ ਛੱਪੜ ਦੇ ਚੋਂ ਮਾਈ ਆਪ ਬੱਚੇ ਨੂੰ ਮਿੱਟੀ ਮਲ ਲੇਗੀ ਤੇ ਉਹਦੇ ਪੈਸੇ ਤੇ ਬਚਣਗੇ ਉਹ ਭਾਈ ਮਾਈ ਜਿੰਨੀ ਮਰਜ਼ੀ ਮਿੱਟੀ ਮਲ ਲੇ ਡਾਕਟਰ ਦੇ ਹੱਥ ਸ਼ਿਫਾ ਹੈ ਡਾਕਟਰ ਦੇ ਕੰਡੀ ਬੱਚੇ ਦੀ ਕੰਡੀ ਜਿਹੜੀ ਇਹਦੇ ਵਾਸਤੇ ਬੱਚੇ ਮੇਰਾ ਮਤਲਬ ਥੋੜੀ ਤਕਲੀਫ ਚ ਹੁੰਦੇ ਨੇ ਮਾਂ ਪਿਓ ਵਿਚਾਰੇ ਭਜਦੇ ਫਿਰਦੇ ਨੇ ਦਰ ਬਦਾਰ ਇਹੋ ਜਿਹਾ ਬੱਚਾ ਗੋਦੀ ਚ ਲਟਾ ਕੇ ਤੇ ਕੰਡੀ ਮਲਦੇ ਨੇ ਡਾਕਟਰ ਸਾਹਿਬ ਯਕੀਨ ਮੰਨੋ ਕਈ ਬੱਚੇ ਸੌ ਗਏ ਗੋਦੀ ਜੀ ਸੌ ਗਏ ਕਲੀਨਿਕ ਬੰਦ ਕਰਨਾ ਪੈ ਗਿਆ ਅਗਲੇ ਦਿਨ ਕਿਆ ਲੈ ਜਾਓ ਬੱਚਾ ਆਪਣਾ ਸੁੱਤਾ ਅਗਲੇ ਮਰੀਜ਼ ਘਰ ਭੇਜਣੇ ਪੈ ਗਏ ਬਈ ਹੁਣ ਮਰੀਜ਼ ਗੋਦੀ ਚ ਸੌ ਗਏ ਆ ਮਰੀਜ਼ ਨੇ ਗੋਦੀ ਚ ਗੋਦੀ ਗਿੱਲੀ ਕਰ ਛੱਡੀ ਡਾਕਟਰ ਸਾਹਿਬ ਨੇ ਮਰੀਜ਼ ਪਰਾਂ ਨਹੀਂ ਕੀਤਾ ਲੱਗਿਆ ਕੋਈ ਗੱਲ ਨੀ ਫਿਰ ਕੀ ਹੈ ਉੱਠ ਕੇ ਮੈਂ ਤਾਰੀ ਲਾ ਲਾ ਤਾਂ ਮੈਂ ਮਰੀਜ਼ ਨੂੰ ਸਕੂਨ ਚ ਲਿਆਂਦਾ ਬਸ ਬਾਬੂ ਜਨੇਦ ਉਹ ਨੀਲੀ ਦਵਾਈ ਨੀ ਹੁੰਦੀ ਜਿਹੜੀ ਬੱਚਿਆਂ ਦੇ ਮੂੰਹ ਦੇ ਵਿੱਚ ਲਾਈ ਦੀ ਹੈ ਰਾਣਾ ਆਪਣੇ ਮੂੰਹ ਚ ਲਾ ਕੇ ਤੇ ਦੋ ਤਿੰਨ ਮਰੀਜ਼ ਡਰਾ ਵੀ ਬੈਠੇ ਉਹ ਜਾਣਦੇ ਚੌਰੀ ਤੇਰੀ ਖੈਰ ਹੋਵੇ ਸ਼ੁਕਰ ਕਰ ਅੱਲਾ ਦਾ ਹੀ ਇੱਜ਼ਤ ਕਰਨੇ ਆ ਤੇਰੀ ਵਰਨਾ ਤੇਰੇ ਵਰਗਾ ਪਰਿੰਦਾ ਪੂਛਲ ਫੈਲਾ ਕੇ ਤੇ ਏਡਾ ਸੋਹਣਾ ਡਾਂਸ ਕਰਦਾ ਹੈ ਨੀਲੀ ਦਵਾਈ ਦੀ ਗੱਲ ਕਰਦਾ ਸੋਸ਼ਲ ਮੀਡੀਆ ਤੇ ਫੈਲ ਜਾਂਦੀ ਹੈ ਵੀਡੀਓ ਕੋਈ ਚਾਰ ਪੈਸੇ ਅਗਰ ਕਮਾਣ ਡੇ ਆ ਮੁੰਡਾ ਸਾਡਾ ਤੇ ਤੁਸੀਂ ਤੇ ਸਾੜੀ ਗਏ ਹੋ ਬਿਲਕੁਲ ਕਿਹੜੇ ਪੈਸੇ ਭਾਈਆ ਪੈਸੇ ਤੇ ਬਾਊ ਜੀ ਲੈਂਦੇ ਹੀ ਨਹੀਂ ਆਟਾ ਕਣਕ ਕਪਾਹ ਇਹ ਆਟਾ ਕਣਕ ਕਪਾਹ ਕੇ ਮੁਫਤ ਆਉਂਦੀ ਹੈ ਪੈਸੇ ਦੀ ਆਉਂਦੀ ਹੈ ਜੁਨੈਦ ਸਾਹਿਬ ਪਿੰਡਾਂ ਥਾਵਾਂ ਚ ਮਰੀਜ਼ ਜਿਹੜੇ ਨੇ ਉਹ ਇਹ ਆਪਣਾ ਪੈਸੇ ਦੀ ਥਾਂ ਤੇ ਚੀਜ਼ਾਂ ਦੇ ਜਾਂਦੇ ਨੇ ਹਰ ਤਰ੍ਹਾਂ ਦਾ ਇਲਾਜ ਹੁੰਦਾ ਜੀ ਹਰ ਤਰ੍ਹਾਂ ਦਾ ਮੇਰਾ ਮਤਲਬ ਹੈ ਕਿ ਰਾਣਾ ਸਾਹਿਬ ਕੋਲੋਂ ਇਹ ਚੀਜ਼ਾਂ ਕਿਹੜੀਆਂ ਲੁਕੀ ਜਾਣੇ ਬੂਹੇ ਅੱਗੇ ਜਾ ਕੇ ਜ਼ਰੂਰ ਗਾ ਗੂ ਕੇ ਆਵਾਜ਼ ਲਾ ਕੇ ਆਟਾ ਲੈਣਾ ਚੰਦ ਸਾਲ ਪਹਿਲੇ ਯਹੀ ਆਪਕੇ ਰਾਣਾ ਸਾਹਿਬ ਸ਼ੇਵ ਕਰਕੇ ਗੰਦਮ ਵਗੈਰਾ ਇਕੱਠੀ ਕਰ ਲੈਤੇ ਹਾਂਜੀ ਆਹ ਇਲਾਜ ਕਰਕੇ ਕਰ ਲੈਤੇ ਮੇਰਾ ਮਤਲਬ ਮੇਰੇ ਚ ਮੇਣਾ ਨਹੀਂ ਤੁਸੀਂ ਲੋਕਾਂ ਮਜ਼ਾਕ ਬਣਾਇਆ ਵਿੱਚੋਂ ਦੁਸ਼ਮਣੀ ਤੇ ਕੀੜੇ ਨਾਲ ਹੀ ਹੈ ਜੀ ਉਹ ਭਾਵੇਂ ਫਸਲ ਦਾ ਹੋਵੇ ਤੇ ਭਾਵੇਂ ਪੇਟ ਦਾ ਹੋਵੇ ਉਹ ਵੀ ਕੀੜਾ ਹੀ ਹੈ ਹਾਂ ਉਹ ਵੀ ਕੀੜਾ ਹੀ ਹੈ ਦੋਵੇਂ ਹੀ ਕੀੜੇ ਨੇ ਤੇ ਰੱਬ ਦੀ ਰਹਿਮਤ ਨਾਲ ਕੀੜੇ ਦੀ ਦੁਸ਼ਮਣੀ ਜੈਸੀ ਰਾਣਾ ਸਾਹਿਬ ਨਾਲ ਲੈ ਜਲਦੀ ਪਾਪੂਲਰ ਹੁੰਦੇ ਪਿੰਡਾਂ ਵਿੱਚ ਡਾਕਟਰ ਦਾ ਆਪਣਾ ਕਸਮ ਵੀ ਹੁੰਦਾ ਹੈ ਬਿਲਕੁਲ ਮੈਂ ਕੋਈ ਖਾਲੀ ਸਿਰ ਪੀੜ ਜਾਂ ਢਿੱਡ ਪੀੜ ਦਾ ਇਲਾਜ ਨਹੀਂ ਕਰਦਾ ਬਾਊ ਜੀ ਹਰ ਤਰ੍ਹਾਂ ਦਾ ਇਲਾਜ ਹੁੰਦਾ ਮੇਰੇ ਕਲੀਨਿਕ ਤੇ ਕਿਸੇ ਬੱਚੇ ਨੂੰ ਸਾਇਆ ਹੋਵੇ ਕੋਈ ਬੱਚਾ ਗਾਲਾਂ ਕੱਢਦਾ ਹੋਵੇ ਕਿਸੇ ਨੂੰ ਚੋਰੀ ਚਕਾਰੀ ਦੀ ਆਦਤ ਹੋਵੇ ਮੈਂ ਹਰ ਇਲਾਜ ਕਰਨਾ ਆ ਕੇ ਵੇਖੋ ਜ਼ਰਾ ਇਹਨਾਂ ਦੇ ਕਲੀਨਿਕ ਦਾ ਜ਼ਰਾ ਮੁਆਇਨਾ ਕਰੋ ਨਾ ਇਹਨਾਂ ਕੋਲ ਸਟੇਚਰ ਹੈ ਨਾ ਡਾਕਟਰ ਸਾਹਿਬ ਦੇ ਕੋਲ ਅੱਗੇ ਟੇਬਲ ਹੈ ਚੌਂਕੀ ਦੇ ਉੱਤੇ ਬੈਠਾ ਹੁੰਦਾ ਜੀ ਅੱਛਾ ਇੱਕ ਨੁੱਕਰ ਦੇ ਵਿੱਚ ਸਾਈਕਲ ਖੜਾ ਕੀਤਾ ਅਜੇ ਉੱਥੇ ਹੀ ਖਾਦ ਦੀਆਂ ਬੋਰੀਆਂ ਪਈਆਂ ਨੇ ਪਾਥੀਆਂ ਇੱਕ ਨੁੱਕਰ ਦੇ ਵਿੱਚ ਪਈਆਂ ਨੇ ਕਿਹੜਾ ਡਾਕਟਰ ਹੈ ਜਿਹੜਾ ਗੈਸ ਵਾਲੇ ਸਿਲੰਡਰ ਵੀ ਭਰਦਾ ਹੈ ਇਹਨੇ ਦੁਕਾਨ ਤੇ ਰੱਖੇ ਹੈ ਜੁਨੈਦ ਸਾਹਿਬ ਪੂਰੇ ਪਿੰਡ 'ਚ ਏਡਾ ਖਿਦਮਤਗਾਰ ਮੁੰਡਾ ਜੇ ਕਿਸੇ ਹੋਰ ਦਾ ਹੈ ਤੇ ਦੱਸੋ ਆ ਪੁੱਛੋ ਇਹਨਾਂ ਕੋਲੋਂ ਸਾਰਿਆਂ ਕੋਲੋਂ ਜੇ ਕੋਈ ਪੈਂਚਰ ਵੀ ਲਵਾਉਣ ਆਇਆ ਤੇ ਡਾਕਟਰ ਸਾਹਿਬ ਨੇ ਕਦੀ ਨਾ ਕੀਤੀ ਨਾ ਨਹੀਂ
ਪੁੱਛੋ ਚੌਰੀ ਸਾਹਿਬ ਕੋਲ ਜਿਹੜੇ ਅੱਜ ਗੱਲਾਂ ਕਰਦੇ ਨੇ, ਕੁਛ ਦਿਨ ਪਹਿਲੇ ਚੁਧਰਾਣੀ ਆਈ ਹੈ 2 ਕਿਲੋ ਮੱਛੀ ਲੈ ਕੇ, ਤੇ ਡਾਕਟਰ ਸਾਹਿਬ ਦੇ ਚਾਨੇ ਲਾ ਦਿਓ, ਡਾਕਟਰ ਸਾਹਿਬ ਨੇ ਫੌਰੀ ਤੌਰ ਤੇ ਮੱਛੀ ਫੜ ਕੇ ਸਟੇਸ਼ਨ ਤੇ ਲੰਮੀ ਪਾਈ ਹੈ, ਮੈਡੀਕਲ ਬਾਕਸ ਚੋਂ ਤਾਰਾਂ ਦਾ ਬੁਰਜ ਕੱਢਿਆ, ਲੂਣ ਨੀ ਲਾਇਆ ਚਾਚਾ, ਲੂਣ ਲਾ ਕੇ ਉਸੇ ਵੇਲੇ ਸ਼ੁਰੂ ਹੋ ਗਏ ਨੇ ਫੌਰਨ, 2 ਕਿਲੋ ਮੱਛੀ ਤੇ ਚਾਨੇ ਇੰਜ ਚਲਾ ਕੇ ਦਿਓ ਮਾਰ, ਇੰਨੀ ਦੇਰ ਚ ਤੇ ਅਪੈਂਡਿਕਸ ਆਪਰੇਸ਼ਨ ਨੀ ਜੇ ਹੁੰਦਾ, ਜਿੰਨੀ ਤੇਜ਼ ਡਾਕਟਰ ਸਾਹਿਬ ਨੇ ਚਾਨੇ ਲਾਏ ਨੇ ਮਰੀਜ਼ ਦੇ, ਮਰੀਜ਼ ਕੇ ਜਾਂ ਮੱਛੀ ਕੇ, ਉਹ ਜੁਨੈਦ ਸਾਹਿਬ ਜਦੋਂ ਕਲੀਨਿਕ ਤੇ ਆਈ ਹੈ ਮੱਛੀ ਤੇ ਹਾਂ ਤੇ ਉਹਨੂੰ ਮਰੀਜ਼ ਹੀ ਕਹਿੰਦੇ, ਬਹੁ ਜੁਨੈਦ ਰਾਣਾ ਸਾਹਿਬ ਦਾ ਬਾਹਦ ਕਲੀਨਿਕ ਹੈ ਜਿਹਦੀ ਕੰਧ ਤੇ ਵੱਡਾ ਲਿਖਿਆ ਸਦਕਾਤ ਜ਼ਕਾਤ ਫਤਰਾਨਾ ਵੀ ਵਸੂਲ ਕੀਆ ਜਾਤਾ ਹੈ, ਜਾਣਦੇ ਹੋ ਚੌਰੀ ਸਾਹਿਬ ਜਾਣਦੇ ਹੋ ਰੱਬ ਦਾ ਵਾਸਤਾ ਜੇ ਨਾ ਇਹਦੀਆਂ ਗੱਲਾਂ ਕਰਿਆ ਕਰੋ, ਅਸੀਂ ਤੁਹਾਡੇ ਬਜ਼ੁਰਗਾਂ ਦੀ ਵਜ੍ਹਾ ਤੁਹਾਡੀ ਇੱਜ਼ਤ ਕਰਨੇ ਆ, ਵਰਨਾ ਤੁਹਾਡੇ ਵਰਗਾ ਕੋਈ ਬੱਕਰਾ ਖਰੀਦ ਲਵੇ ਨਾ ਤੇ ਹਾਰਸ ਵਾਲੇ ਇਹ ਕਹਿੰਦੇ ਇਹਨੂੰ ਅਗਲੇ ਸਾਲ ਕਰਾਂਗੇ, ਹਲੇ ਮਾੜਾ। ਚੌਰੀ ਸਾਹਿਬ ਐਵੇਂ ਨਹੀਂ ਮਿਹਨਤ ਕਰੀ ਦੀ ਏ, ਜਨੇ ਸਾਹਿਬ ਇੱਕ ਬੱਚੇ ਨੂੰ ਗਲੇ ਪੈ ਗਈ, ਮੈਂ ਉਹਦਾ ਗਲ ਮਲਿਆ, ਗਲ ਮੈਂ ਮਲਣ ਲੱਗਿਆ ਤੇ ਉਹਨੇ ਮੈਨੂੰ ਉਹ ਗਾਲਾਂ ਕੱਢੀਆਂ ਗੰਦੀਆਂ ਬੱਚੇ ਨੇ, ਮੈਂ ਹੁਣ ਉਹਦਾ ਇਲਾਜ ਛੱਡ ਦੇਵਾਂ, ਇਨਸਾਨੀਅਤ ਇਹਨੂੰ ਕਹਿੰਦੇ ਨੇ, ਉਹ ਗਾਲਾਂ ਕੱਢਦਾ ਰਿਹਾ ਮੈਂ ਉਹਦਾ ਇਲਾਜ ਕਰਦਾ ਰਿਹਾ।